Hey Ielts community, welcome back to the channel. In this video, I am going to share with you a step-by-step guide to solve the question type, which is which paragraph contains the following information. So before moving further, let me share with you a step-by-step method to solve which paragraph contains the following information type of questions. Number one is we need to read the paragraph first, and after that we need to figure out the central idea of the paragraph, like what the paragraph is talking about. And after that we will check questions one by one, like first we will check number one, after that number two, and similarly with others. And like this we will eliminate those questions which are not having link with the paragraph, and when we will find the link with the paragraph, the central idea will match with the paragraph, then we will mark that as a right answer. You can see how I solve in upcoming part of this video. Guys, the passage that we are going to use today is undoing our emotions. This passage was repeated in past exams as well. So let's start the reading. So question type is which paragraph contains information, and the step one is to read the paragraph, not the question. So after reading the paragraph, we will check for the answers in questions. So let's start reading the paragraph number A. So one thing to keep in mind is to feel relaxed while reading, because the central idea will be in 3 to 4 lines only, because this paragraph is a lot bigger than that. So don't overthink and just read. 3 generations ago, 180 young women wrote essay describing why they wanted to join a convent. ਉਹਨਾਂ ਨੇ ਕਿਹਾ ਵੀ 180 ਯੰਗ ਵੂਮੈਨਸ ਨੇ ਇੱਕ ਐਸੇ ਲਿਖਿਆ ਵੀ ਉਹ ਕਿਉਂ ਕੌਨਵੈਂਟ ਜੁਆਇਨ ਕਰਨਾ ਚਾਹੁੰਦੇ। 180 ਵੂਮੈਨਸ ਨੇ। ਈਅਰਸ ਲੇਟਰ, ਬਹੁਤ ਸਾਲਾਂ ਬਾਅਦ ਟੀਮ ਆਫ ਸਾਈਕੋਲੋਜੀਕਲ ਰਿਸਰਚਰਸ ਆਏ। ਉਹਨਾਂ ਨੇ ਉਹਨਾਂ ਦੀ ਆਟੋਬਾਇਓਗ੍ਰਾਫੀਸ ਨੂੰ ਕੌਨਵੈਂਟ ਦੀ ਆਰਕਾਈਵ ਦੇ ਵਿੱਚੋਂ ਬਾਹਰ ਕੱਢਿਆ। ਦ ਰਿਸਰਚਰਸ ਵਰ ਸੀਕਿੰਗ ਮਟੀਰੀਅਲ ਟੂ ਕਨਫਰਮ ਅਰਲੀਅਰ ਸਟੱਡੀਜ਼ ਹਿੰਟਿੰਗ ਐਟ ਅ ਲਿੰਕ ਬਿਟਵੀਨ ਹੈਵਿੰਗ ਅ ਗੁੱਡ ਵੋਕੈਬਲਰੀ ਇਨ ਯੂਥ ਐਂਡ ਅ ਲਿੰਕ ਆਫ ਅਲਜ਼ੀਮਰੀਆ ਡਿਜ਼ੀਜ਼ ਇਨ ਓਲਡ ਏਜ। ਯਾਨੀ ਕਿ ਉਹ ਇੱਕ ਰਿਸਰਚ ਕੰਡਕਟ ਕਰ ਰਹੇ ਸੀ, ਜਿਹਦੇ ਵਿੱਚ ਉਹ ਕਹਿ ਰਹੇ ਸੀ ਵੀ ਜਿਹੜੀ ਗੁੱਡ ਵੋਕੈਬਲਰੀ ਹੋਵੇ ਯੂਥ ਦੇ ਵਿੱਚ, ਉਹਦੇ ਨਾਲ ਲੋ ਰਿਸਕ ਹੋ ਜਾਂਦਾ ਗਾ ਡਿਜ਼ੀਜ਼ ਦਾ। ਵਟ ਦੇ ਫਾਊਂਡ ਵਾਜ਼ ਇਵਨ ਮੋਰ ਅਮੇਜ਼ਿੰਗ, ਜੋ ਉਹਨਾਂ ਨੂੰ ਲੱਭਿਆ ਉਹ ਬਹੁਤ ਹੀ ਵਧੀਆ ਸੀਗਾ। ਐਂਡ ਦ ਰਿਸਰਚਰਸ ਫਾਊਂਡ ਦੈਟ ਆਲਦੋ ਦ ਯੰਗ ਵੂਮੈਨਸ ਵਰ ਇਨ ਦੇਅਰ ਅਰਲੀ 20s, ਉਹ ਕਹਿੰਦੇ ਵੀ ਰਿਸਰਚਰਸ ਨੂੰ ਪਤਾ ਲੱਗਾ ਵੀ ਯੰਗ ਵੂਮੈਨਸ ਅਰਲੀ 20s ਦੇ ਵਿੱਚ ਆ, ਭਾਵੇਂ ਕਿ ਜਦੋਂ ਉਹਨਾਂ ਨੇ ਇੱਕ ਐਸੇ ਲਿਖੇ। ਦ ਇਮੋਸ਼ਨਸ ਐਕਸਪ੍ਰੈਸਡ ਇਨ ਦੀਜ਼ ਰਾਈਟਿੰਗਸ ਵਰ ਪ੍ਰੈਡਿਕਟਿਵ ਆਫ ਹਾਊ ਲੌਂਗ ਦੇ ਵੁੱਡ ਲਿਵ। ਯਾਨੀ ਕਿ ਉਹਨਾਂ ਨੇ ਇਸ ਐਸੇ ਦੇ ਵਿੱਚ ਲਿਖਿਆ ਸੀ ਵੀ ਉਹ ਕਿੰਨਾ ਕੁ ਚਿਰ ਜਿਉਣਗੇ, ਉਹਦੇ ਬਾਰੇ ਵੀ ਉਹਨਾਂ ਨੇ ਮੈਂਸ਼ਨ ਕੀਤਾ ਸੀ। ਦੋਜ਼ with unbeat autobiographies lived more than 10 years, ਜਿਨ੍ਹਾਂ ਦੀਆਂ ਆਟੋਬਾਇਓਗ੍ਰਾਫੀਜ਼ ਅਨਬੀਟ ਸੀ ਉਹ 10 ਸਾਲ ਵੱਧ ਜਿਉਏ, ਐਜ਼ ਕੰਪੇਅਰ ਟੂ ਹੂਜ਼ ਲੈਂਗੁਏਜ ਵਾਸ ਨਿਊਟਰਲ, ਜਿਨ੍ਹਾਂ ਦੀ ਨਿਊਟਰਲ ਲੈਂਗੁਏਜ ਸੀ ਉਹਨਾਂ ਨਾਲੋਂ। ਸੋ ਉਸ ਤੋਂ ਬਾਅਦ ਇੱਕ ਸਾਇੰਟਿਸਟ ਦਾ ਨਾਮ ਦੱਸਿਆ ਹੋਇਆ ਹੈਗਾ। ਉਹਨਾਂ ਨੇ ਦੱਸਿਆ ਵੀ ਹੂ ਸਪੇਅਰ ਹੈਡਡ ਦਾ ਸਟੱਡੀ, ਉਹਨਾਂ ਨੇ ਜਿਨ੍ਹਾਂ ਨੇ ਲੀਡ ਕੀਤੀ ਸਟੱਡੀ ਨੋਟਡ ਦੈਟ ਦ ਰਿਜ਼ਲਟਸ ਵਰ ਪਰਟੀਕੂਲਰਲੀ ਸਟਰਾਈਕਿੰਗ ਬਿਕੋਜ਼ ਆਲ ਮੈਂਬਰਸ ਆਫ ਦ ਕਨਵੈਂਟ ਲਿਵਡ ਸਿਮਿਲਰ ਲਾਈਫ ਸਟਾਈਲ, ਵੀ ਉਹਨਾਂ ਸਾਰੇ ਮੈਂਬਰਸ ਦਾ ਲਾਈਫ ਸਟਾਈਲ ਸੇਮ ਸੀਗਾ। ਐਲੀਮੀਨੇਟਿੰਗ ਮੈਨੀ ਵੇਰੀਏਬਲਸ ਦੈਟ ਨਾਰਮਲੀ ਮੇਕ ਇਟ ਡਿਫਿਕਲਟ ਟੂ ਇੰਟਰਪ੍ਰੇਟ ਲੌਂਗੀਟਿਵ ਸਟੱਡੀ। ਇਟ ਵਾਜ਼ ਅ ਫਿਨੋਮੀਨਲ ਫਾਈਂਡਿੰਗ, ਉਹ ਆਂਦੇ ਵੀ ਬਹੁਤ ਹੀ ਵਧੀਆ ਫਾਈਂਡਿੰਗ ਸੀ ਇਹ। ਰਿਸਰਚਰਸ ਗੈਟ ਅ ਫਾਈਂਡਿੰਗ ਲਾਈਕ ਦਿਸ ਮੇ ਬੀ, ਵੀ ਇਹੋ ਜਿਹੀ ਫਾਈਂਡਿੰਗ ਉਹ ਕਹਿੰਦੇ ਵੀ ਵਨਸ ਇਨ ਅ ਲਾਈਫ ਟਾਈਮ ਹੀ ਹੁੰਦੀ ਆ। ਪਰ ਸ਼ੀ ਪੁਆਇੰਟਡ ਆਊਟ ਦੈਟ ਨੋ ਵਨ ਹੈਜ਼ ਬੀਨ ਏਬਲ ਟੂ ਡਿਟਰਮਾਈਨ ਵਾਈ ਪੋਜ਼ੀਟਿਵ ਇਮੋਸ਼ਨਸ ਮਾਈਟ ਹੈਵ ਸੱਚ ਲਾਈਫ ਐਕਸਟੈਂਡਿੰਗ ਇਫੈਕਟ, ਵੀ ਉਹ ਕਹਿੰਦੇ ਫਿਰ ਵੀ ਉਹਨਾਂ ਨੂੰ ਕੁਝ ਚੀਜ਼ਾਂ ਨਹੀਂ ਲੱਭੀਆਂ। ਸੋ ਆਪਾਂ ਨੂੰ ਇਹ ਸਾਰਾ ਪੈਰਾਗ੍ਰਾਫ ਰੀਡ ਕਰਨ ਤੋਂ ਬਾਅਦ ਦੇਰ ਆਰ ਕਪਲ ਆਫ ਥਿੰਗਸ ਜਿਹੜੀਆਂ ਆਪਾਂ ਨੂੰ ਮਾਈਂਡ ਵਿੱਚ ਹੋਣੀਆਂ ਚਾਹੀਦੀਆਂ, ਕਿਉਂਕਿ ਸੈਂਟਰਲ ਆਈਡੀਆ ਹੁੰਦਾ ਨਾ, ਦੇਰ ਸ਼ੁੱਡ ਬੀ ਅ ਸੈਂਟਰਲ ਆਈਡੀਆ ਦੈਟ ਵੀ ਆਰ ਗੋਇੰਗ ਟੂ ਡਰਾਈਵ ਫਰੋਮ ਦ ਪੈਰਾਗ੍ਰਾਫ, ਐਂਡ ਦੈਟ ਸੈਂਟਰਲ ਆਈਡੀਆ ਵਿਲ ਲੈਟ ਅਸ ਨੋ ਦੀ ਆਨਸਰ। ਸੋ ਆਪਾਂ ਨੂੰ ਇਹਦੇ ਵਿੱਚੋਂ ਇੱਕ ਸੈਂਟਰਲ ਆਈਡੀਆ ਮਿਲਿਆ ਗਾ, ਜੋ ਹੈਗਾ ਵੀ ਇੱਕ ਰਿਸਰਚ ਕੰਡਕਟ ਕੀਤੀ ਗਈ 180 ਯੰਗ ਵੂਮੈਨਸ ਦੇ ਉੱਤੇ, ਜੋ ਕਿ ਬਹੁਤ ਹੀ ਐਕਸਟਰਾordinary ਸੀਗੀ। ਯਾਨੀ ਕਿ ਉਹਨੇ ਮੈਂਸ਼ਨ ਕੀਤਾ ਵਨਸ ਇਨ ਅ ਲਾਈਫ ਟਾਈਮ ਸੀਗੀ। ਸੋ ਐਵੇਂ ਹੁੰਦਾ 3-4 ਲਾਈਨ ਦੇ ਵਿੱਚੋਂ ਆਪਾਂ ਨੂੰ ਸੈਂਟਰਲ ਆਈਡੀਆ ਮਿਲਦਾ। ਸੋ ਲੈਟਸ ਟੇਕ ਅ ਲੁੱਕ ਐਟ ਦੀ ਆਨਸਰਸ ਫॉर ਪੈਰਾਗ੍ਰਾਫ ਨੰਬਰ ਏ। ਸੋ ਫਸਟ ਪਹਿਲਾਂ ਆਪਾਂ ਵੇਖਣਾ ਹੁੰਦਾ ਵੀ ਆਪਾਂ ਕੁਐਸਚਨਸ ਨੂੰ ਰੀਡ ਕਰਨਾ ਐਂਡ 1 ਬਾਏ 1 ਐਲੀਮੀਨੇਟ ਕਰਨਾ ਜੇ ਆਪਾਂ ਨੂੰ ਆਨਸਰ ਨਹੀਂ ਮਿਲਦਾ, ਐਂਡ ਜੇ ਮਿਲਦਾ ਗਾ ਦੈਨ ਵੀ ਵਿਲ ਮਾਰਕ ਦੈਟ। ਐਂਡ ਨੋਟ ਬਿਲੋ ਨੂੰ ਆਪਾਂ ਜ਼ਰੂਰ ਪੜ੍ਹਨਾ ਹੁੰਦਾ, ਜੇ ਮੈਂਸ਼ਨ ਹੋਵੇ ਯੂ ਮੇ ਯੂਜ਼ ਐਨੀ ਲੈਟਰ ਮੋਰ ਦੈਨ ਵਨਸ, ਦੇ ਆਰ ਮੈਂਸ਼ਨਿੰਗ ਦੈਟ ਵੀ ਕੈਨ ਯੂਜ਼ ਐਨੀ ਲੈਟਰ ਲਾਈਕ ਏ ਇਨ 2 or 3 ਆਨਸਰਸ। ਸੋ ਲੈਟਸ ਚੈੱਕ ਆਊਟ ਨੰਬਰ 1, a conclusion that it is possible to train people to deal with anxiety, conclusive evidence that lifespan can be influenced by emotions।
ਸੋ ਇਸ ਕੁਐਸਚਨ ਦੇ ਵਿੱਚ ਉਹਨਾਂ ਨੇ ਲੋਕਾਂ ਨੂੰ ਟ੍ਰੇਨ ਕਰਨ ਦੇ ਬਾਰੇ ਵੀ ਕੋਈ ਮੈਂਸ਼ਨ ਨਹੀਂ ਕੀਤਾ ਐਂਡ ਇਮੋਸ਼ਨਸ ਨਾਲ ਉਹਨਾਂ ਦਾ ਲਾਈਫ ਸਪੈਨ ਵੱਧ ਸਕਦਾ ਜਾਂ ਘੱਟ ਸਕਦਾ, ਇਹਦੇ ਵਿੱਚ ਕੋਈ ਐਵੀਡੈਂਸ ਨਹੀਂ ਪ੍ਰੋਵਾਈਡ ਕੀਤਾ। ਐਨ ਐਕਸਪਲੇਨੇਸ਼ਨ ਆਫ ਦ ਵੇ ਨੈਗੇਟਿਵ ਇਮੋਸ਼ਨਸ ਅਫੈਕਟ ਵਟ ਪੀਪਲ ਕੌਨਸਨਟਰੇਟ ਔਨ। ਸੋ ਵੇਖੋ ਇਹਦਾ ਮੈਂਸ਼ਨ ਹੋਇਆ ਹੈਗਾ ਇੱਥੇ, ਕਿਉਂਕਿ ਉਹਨਾਂ ਨੇ ਆਖਿਆ ਸੀ ਨਾ ਵੀ ਜੋ ਵੂਮੈਨਸ ਸੀਗੀਆਂ ਜਿਹੜੀਆਂ ਨੇ ਕੌਨਸਨਟਰੇਟ ਕਰਕੇ ਲਿਖਿਆ ਉਹਨਾਂ ਦੀ ਹੋਰ ਹਿਸਾਬ ਨਾਲ ਸੀ ਵੋਕੈਬਲਰੀ, ਐਂਡ ਜਿਹੜੇ ਦੂਸਰੇ ਸੀ ਉਹਨਾਂ ਨੇ ਥੋੜ੍ਹਾ ਨਿਊਟਰਲ ਲਿਖਿਆ। ਸੋ ਇਹ ਐਂਡ ਦੇਰ ਵਾਜ਼ ਮੈਂਸ਼ਨ ਆਫ ਦਿਸ ਇਨ ਅਦਰ ਵਰਡਸ ਆਲਸੋ। ਸੋ ਉਸ ਤੋਂ ਬਾਅਦ ਅਗਲੇ ਕੁਐਸਚਨ ਵੱਲ ਮੂਵ ਔਨ, ਦੂਸਰੇ ਦਾ ਆਨਸਰ ਵੀ ਇਹ ਹੋਵੇਗਾ। ਐਨ ਐਕਸਪੈਰੀਮੈਂਟ ਦੈਟ ਸ਼ੋਡ ਹਾਊ ਪੋਜ਼ੀਟਿਵ ਆਊਟਲੁੱਕ ਕੈਨ ਹੈਲਪ ਪੀਪਲ ਐਡਜਸਟ ਟੂ। ਸੋ ਪੋਜ਼ੀਟਿਵ ਆਊਟਲੁੱਕ ਐਡਜਸਟ ਟੂ ਦਾ ਕੋਈ ਐਕਸਪੈਰੀਮੈਂਟ ਨਹੀਂ ਕੰਡਕਟ ਹੋਇਆ ਇਸ ਪੈਰਾਗ੍ਰਾਫ ਦੇ ਵਿੱਚ। ਸੋ ਇਹ ਆਨਸਰ ਨਹੀਂ ਹੋ ਸਕਦਾ। ਨੰਬਰ 4, ਅ ਸਟਰੈਸਫੁਲ ਸਿਚੁਏਸ਼ਨ ਫਾਸਟਰ ਦੈਨ ਅਦਰਸ। ਇਹਦੇ ਵਿੱਚ ਕੋਈ ਸਿਚੁਏਸ਼ਨ ਦੇ ਬਾਰੇ ਮੈਂਸ਼ਨ ਨਹੀਂ ਹੋਇਆ ਅਦਰਸ ਦੇ ਨਾਲ ਜਿਹਦੇ ਵਿੱਚ ਕੰਪੈਰੀਜ਼ਨ ਹੋਇਆ ਹੋਵੇ। ਡਿਸਕਵਰੀ ਬਿਯੋਂਡ ਵਟ ਰਿਸਰਚਰਸ। ਸੋ ਇਹਦਾ ਤਾਂ ਕਲੀਅਰਲੀ ਮੈਂਸ਼ਨ ਕੀਤਾ, ਉਹਨੇ ਆਖਿਆ ਵੀ ਵਨਸ ਇਨ ਅ ਲਾਈਫ ਟਾਈਮ ਡਿਸਕਵਰੀ ਆ। ਸੋ ਇਹਦਾ ਆਨਸਰ ਵੀ ਇਹ ਆ। ਸੋ ਦੋਵਾਂ ਦਾ ਆਨਸਰ ਇਹ ਆ, 2 ਐਂਡ 5th। ਸੋ ਆਨਸਰ ਇਹ ਹੈਗਾ ਇਹਨਾਂ ਦੋਵਾਂ ਦਾ। ਮੂਵਿੰਗ ਔਨ ਟੂ ਦਾ ਨੈਕਸਟ ਕੁਐਸਚਨ। So moving on to the C paragraph, prediction ਉਹੀ same person ਹੈ, believe positive emotions work their magic by producing rapid unwind of pent up tensions, restoring this। ਵੀ ਉਹ ਕਹਿੰਦਾ positive emotions ਨੂੰ negative ਨੂੰ cover up ਕਰਦੇ ਆ। ਉਹਨੂੰ explain ਕੀਤਾ ਉਹਨੇ, people who quickly bounce back from stress often speed to the process of harnessing such emotions and amusement interesting to test this her theory। ਉਹਨੇ ਬਾਅਦ 'ਚ ਆਪਦੀ ਥਿਊਰੀ ਨੂੰ ਟੈਸਟ ਕੀਤਾ। ਪ੍ਰੈਡਿਕਸ਼ਨ ਟੋਲਡ ਅ ਗਰੁੱਪ ਆਫ ਸਟੂਡੈਂਟਸ, ਉਹਨੇ ਗਰੁੱਪ ਆਫ ਸਟੂਡੈਂਟ ਦੇ ਉੱਤੇ ਟੈਸਟ ਕੀਤਾ। ਆਫਟਰ ਲੈਟਿੰਗ ਦ ਸਟੂਡੈਂਟ ਗੈਟ ਨਰਵਸ, ਉਹਨੇ ਨਰਵਸਨੈਸ ਕੀਤੀ ਉਹਨਾਂ ਨੂੰ ਕੁਝ ਦੱਸ ਕੇ। ਐਂਡ ਪ੍ਰੈਡਿਕਸ਼ਨ ਦੈਨ ਟੋਲਡ ਦੈਮ ਦੈਟ ਵੁਡਨਟ ਹੈਵ ਐਕਚੁਅਲੀ, ਵੀ ਉਹਨਾਂ ਨੂੰ ਸਪੀਚ, ਪਹਿਲਾਂ ਉਹਨੇ ਕਿਹਾ ਵੀ ਸਪੀਚ ਦੇਣੀ ਪਊ, ਫਿਰ ਉਹਨੇ ਕਿਹਾ ਵੀ ਕੋਈ ਸਪੀਚ ਦੇਣ ਦੀ ਲੋੜ ਨਹੀਂ। ਐਂਡ ਸ਼ੀ ਮੋਨੀਟਰਡ ਹਾਰਟ ਰੇਟਸ ਐਟ ਦੈਟ ਮੂਮੈਂਟ, ਸ਼ੀ ਮੋਨੀਟਰਡ ਦੇਅਰ ਹਾਰਟ ਰੇਟ ਐਂਡ ਬਲੱਡ ਪ੍ਰੈਸ਼ਰ। ਨੋਟ ਸਰਪ੍ਰਾਈਜ਼ਿੰਗ all student got nervous about their speeches, but those who viewed the experiment with good humored excitement saw their heart rate return to normal much more quicker than angry one about being fooled. In second experiment, prediction reported that even those who normally were slow to bounce back could be coached to recover। So basically in this paragraph ਉਹਨਾਂ ਨੇ explain ਕੀਤਾ ਵੀ ਉਹਨੇ ਕਿਵੇਂ ਆਪਦੀ ਥਿਊਰੀ ਨੂੰ ਰੀਅਲ ਲਾਈਫ ਦੇ ਵਿੱਚ ਐਕਸਪੈਰੀਮੈਂਟ ਕੀਤਾ। ਫਸਟ ਉਹਨੇ ਕੁਝ ਸਟੂਡੈਂਟਸ ਦੇ ਉੱਤੇ ਐਕਸਪੈਰੀਮੈਂਟ ਕੀਤਾ, ਉਹਦੇ ਵਿੱਚ ਉਹ ਜਿਨ੍ਹਾਂ ਦਾ ਹਿਊਮਰ ਸੀ, ਯਾਨੀ ਕਿ ਜਿਹੜੇ ਖੁਸ਼ੀ ਨਾਲ ਇਸ ਚੀਜ਼ ਨੂੰ ਡੀਲ ਕਰ ਰਹੇ ਸੀ, ਉਹਨਾਂ ਦਾ ਵੱਖਰਾ ਆਨਸਰ ਸੀਗਾ ਅਤੇ ਦੂਸਰਿਆਂ ਦਾ ਵੱਖਰਾ ਸੀ। ਸੋ ਉਹਨੇ ਉਸ ਤੋਂ ਬਾਅਦ ਲਾਸਟ ਲਾਈਨਸ ਵਿੱਚ ਐਵੇਂ ਕਿਹਾ ਵੀ ਆਪਾਂ ਟੀਚ ਕਰ ਸਕਦੇ ਹਾਂ। ਸੋ ਇਸੇ ਤਰੀਕੇ ਨਾਲ ਹੀ ਵੀ ਇਹਦੇ ਸੈਂਟਰਲ ਆਈਡੀਆ ਇਹੀ ਆ ਵੀ ਉਹਨੇ ਐਕਸਪੈਰੀਮੈਂਟ ਕੰਡਕਟ ਕੀਤਾ ਗਰੁੱਪ ਆਫ ਪੀਪਲ ਦੇ ਉੱਤੇ। 1 ਹੈਗਾ ਅ ਕਨਕਲੂਜਨ ਦੈਟ ਇਟ ਇਜ਼ ਪੋਸੀਬਲ to train people to deal with anxiety, conclusive evidence that lifespan can be influenced by emotion। ਸੋ ਵੇਖੋ ਇਹਦੇ ਬਾਰੇ ਮੈਂਸ਼ਨ ਹੋਈ ਆ ਵੀ ਟ੍ਰੇਨ ਕਰ ਸਕਦੇ ਹਾਂ ਆਪਾਂ, ਲਾਸਟ 3 ਲਾਈਨਸ ਦੇ ਵਿੱਚ ਮੈਂਸ਼ਨ ਕੀਤਾ ਹੋਇਆ ਹੈਗਾ। ਐਂਡ ਸੈਕਿੰਡ ਇਹਦਾ ਵੀ ਆਨਸਰ ਸੀ ਹੋਵੇਗਾ, ਐਨ ਐਕਸਪਲੇਨੇਸ਼ਨ ਆਫ ਦ ਵੇ ਨੈਗੇਟਿਵ ਇਮੋਸ਼ਨਸ ਅਫੈਕਟ ਪੀਪਲਸ ਕੌਨਸਨਟਰੇਟ ਔਨ। ਸੋ ਇਹ ਨਹੀਂ ਇਹਦੇ ਵਿੱਚ ਆਪਾਂ ਨੂੰ ਦੱਸਿਆ ਵੀ ਕਿਵੇਂ ਨੈਗੇਟਿਵ ਇਮੋਸ਼ਨ ਨੂੰ ਇਫੈਕਟ ਕਰਦੇ ਆ। ਐਨ ਐਕਸਪੈਰੀਮੈਂਟ ਦੈਟ ਸ਼ੋਡ ਹਾਊ ਅ ਪੋਜ਼ੀਟਿਵ ਆਊਟਲੁੱਕ ਐਂਡ ਪੀਪਲ ਐਡਜਸਟ ਟੂ। ਸੋ ਇਹਦੇ ਵਿੱਚ ਵੀ ਕੋਈ ਮੈਂਸ਼ਨ ਨਹੀਂ ਹੋਇਆ ਹੈਗਾ। ਐਂਡ 4th ਵਨ ਆ ਸਟਰੈਸਫੁਲ ਸਿਚੁਏਸ਼ਨ ਫਾਸਟਰ ਦੈਨ ਅਦਰਸ। ਸੋ ਵੇਖੋ ਉਹਨਾਂ ਨੇ ਆਖਿਆ ਵੀ ਜਿਹੜੇ ਹਿਊਮਰਡ ਵਾਲੇ ਲੋਕ ਸੀਗੇ ਉਹ ਸਟਰੈਸਫੁਲ ਸਿਚੁਏਸ਼ਨ ਨੂੰ ਡੀਲ ਕਰ ਸਕਦੇ ਸੀ ਸੌਖੇ ਤਰੀਕੇ ਨਾਲ ਐਜ਼ ਕੰਪੇਅਰ ਟੂ ਅਦਰ, ਐਂਡ ਉਹ ਰਿਕਵਰ ਵੀ ਛੇਤੀ ਕਰ ਰਹੇ ਸੀ ਐਜ਼ ਕੰਪੇਅਰ ਟੂ ਅਦਰ। ਸੋ ਇਹ ਚੀਜ਼ਾਂ ਜਦੋਂ ਆਪਾਂ ਨੂੰ ਸੈਂਟਰਲ ਆਈਡੀਆ ਪਤਾ ਹੋਊਗਾ ਨਾ ਪੈਰਾਗ੍ਰਾਫ ਦਾ, ਇਫ ਵੀ ਆਰ ਅਵੇਅਰ ਆਫ ਦ ਸੈਂਟਰਲ ਆਈਡੀਆ ਆਫ ਦ ਪੈਰਾਗ੍ਰਾਫ ਦੈਨ ਵੀ ਕੈਨ ਈਜ਼ੀਲੀ ਆਨਸਰ। So just we need to keep that thing in mind and look for the answer. Eliminate each answer after we are finding the answer. And so 5th is already done, an experiment where the nature of material, there was no mention of this. So the answer of 1st and 4th is C. So exactly the answer is same. So let's move on to D paragraph. ਪ੍ਰੈਡਿਕਸ਼ਨ ਬਲੀਵ ਦੈਟ ਪੋਜ਼ੀਟਿਵ ਇਮੋਸ਼ਨਸ ਮੇਕ ਪੀਪਲ ਮੋਰ ਫਲੈਕਸੀਬਲ ਐਂਡ ਕ੍ਰੀਏਟਿਵ। ਉਹ ਆਉਂਦਾ ਵੀ ਜਿਹੜੇ ਪੋਜ਼ੀਟਿਵ ਇਮੋਸ਼ਨ ਆ ਲੋਕਾਂ ਨੂੰ ਜ਼ਿਆਦਾ ਫਲੈਕਸੀਬਲ ਅਤੇ ਕ੍ਰੀਏਟਿਵ ਬਣਾਉਂਦੇ ਆ। ਨੈਗੇਟਿਵ ਇਮੋਸ਼ਨਸ ਹੀ ਸੇਜ਼ ਗਿਵਸ ਸੈਂਸ ਆਫ ਡਿਟੇਲ ਦੈਟ ਮੇਕ ਅਸ ਹਾਈਪਰ ਸੈਂਸਿਟਿਵ ਟੂ ਮਿਨਿਊਟ ਕਲੋਜ਼ related to source of threat, but that also produce a tunnel vision in which we ignore anything unrelated to danger. Prediction speculated that just a positive emotion can undo the cardiovascular effect of negative ones. They may also reverse the attention narrowing effect of negative feelings, broadening our perspective. ਸੋ ਇਹਦੇ ਵਿੱਚ ਉਹਨੇ ਐਕਸਪਲੇਨ ਕੀਤਾ ਵੀ ਕਿਵੇਂ ਉਹ ਪੋਜ਼ੀਟਿਵ ਇਮੋਸ਼ਨਸ ਨੈਗੇਟਿਵ ਨੂੰ ਕਿਵੇਂ ਉਹ ਡਾਊਨਫੋਲ ਕਰਦੇ ਆ। ਐਂਡ ਉਹਦੇ ਵਿੱਚ ਉਹਨੇ ਦੱਸਿਆ ਵੀ ਕਿਵੇਂ ਜਿਹੜੇ ਪੋਜ਼ੀਟਿਵ ਇਮੋਸ਼ਨ ਉਹ ਆਪਣੀ ਹੈਲਥ ਨੂੰ ਵੀ ਇੰਪਰੂਵ ਕਰ ਸਕਦੇ ਆ। So let's check out for the answer of this question.
ਸੋ ਆਪਾਂ ਨੰਬਰ 1 ਤੋਂ ਹੀ ਰੀਡ ਕਰਨਾ ਹੁੰਦਾ, ਪਰ ਨੰਬਰ 1 ਦਾ ਆਨਸਰ ਆਪਾਂ ਸੀ ਮਾਰਕ ਕਰ ਚੁੱਕੇ ਹਾਂ, ਸੋ ਇਹਦਾ ਵੀ ਨਹੀਂ ਹੋ ਸਕਦਾ। ਨੰਬਰ 2 ਵੀ ਆਪਣਾ ਏ ਸੀਗਾ, ਸੋ ਇਹ ਵੀ ਨਹੀਂ ਹੋ ਸਕਦਾ। ਨੰਬਰ 3 ਦੇ ਉੱਤੇ ਆਪਾਂ ਹੁੰਦੇ ਹਾਂ ਐਂਡ ਇਹਨੂੰ ਰੀਡ ਕਰਦੇ ਹਾਂ। ਐਕਸਪੈਰੀਮੈਂਟ ਦੈਟ ਸ਼ੋਡ ਹਾਊ ਪੋਜ਼ੀਟਿਵ ਇਮੋਸ਼ਨਸ ਕੈਨ ਹੈਲਪ ਪੀਪਲ ਐਡਜਸਟ ਟੂ। ਸੋ ਵੇਖੋ ਇਹਦੇ ਵਿੱਚ ਉਹਨੇ ਮੈਂਸ਼ਨ ਕੀਤਾ ਹੋਇਆ ਗਾ ਵੀ ਜਿੱਥੇ ਇਹਨਾਂ ਨੇ ਆਖਿਆ ਟਨਲ ਵਿਜ਼ਨ ਵੀ, ਯਾਨੀ ਕਿ ਜੋ ਨੈਗੇਟਿਵ ਇਮੋਸ਼ਨਸ ਜਦੋਂ ਉਹਨਾਂ ਦੇ ਹੁੰਦੇ ਨੇ, ਉਹਨਾਂ ਦੇ ਦਿਮਾਗ ਵਿੱਚ ਇੱਕ ਥ੍ਰੈਟ ਹੁੰਦਾ ਗਾ। ਸੋ ਆਪਾਂ ਨੂੰ ਜਸਟ ਸੈਂਟਰਲ ਆਈਡੀਆ ਪਤਾ ਹੋਣਾ ਚਾਹੀਦਾ ਗਾ, ਦੈਨ ਵੀ ਕੈਨ ਮਾਰਕ ਦਾ ਆਨਸਰ। ਸੋ ਉਹਦੇ ਵਿੱਚ ਆਪਾਂ ਨੂੰ ਮੇਨ ਜਿਹੀਆਂ ਗੱਲਾਂ ਆਪਾਂ ਡੀ ਪੈਰਾਗ੍ਰਾਫ ਦੀਆਂ ਆਪਾਂ ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ ਵੀ ਜਿਹੜੇ ਪੋਜ਼ੀਟਿਵ ਇਮੋਸ਼ਨ ਆ ਉਹ ਨੈਗੇਟਿਵ ਨੂੰ ਕਵਰ ਅਪ ਕਰਦੇ ਆ, ਐਂਡ ਜਿਵੇਂ ਥ੍ਰੈਟ ਵਗੈਰਾ ਹੋਵੇ, ਬੰਦੇ ਨੂੰ ਟੈਨਸ਼ਨ ਹੋਵੇ, ਉਹਨੂੰ ਕਵਰ ਕਰਨ ਵਿੱਚ ਮਦਦ ਕਰਦੇ ਆ। ਸੋ ਉਹਦਾ ਆਨਸਰ ਹੈਗਾ ਗਾ, ਥਰਡ ਦਾ ਆਨਸਰ ਹੈਗਾ ਗਾ ਡੀ, ਕਿਉਂ ਐਕਸਪੈਰੀਮੈਂਟ ਦੈਟ ਸ਼ੋਡ ਹਾਊ ਪੋਜ਼ੀਟਿਵ ਆਊਟਲੁੱਕ ਕੈਨ ਹੈਲਪ ਪੀਪਲ ਐਡਜਸਟ ਟੂ। ਸੋ ਇਹਦੇ ਬਾਰੇ ਉਹਨਾਂ ਨੇ ਕਲੀਅਰਲੀ ਮੈਂਸ਼ਨ ਕੀਤਾ, ਤੁਸੀਂ ਰੀਡ ਵੀ ਕਰ ਸਕਦੇ ਹਾਂ ਪੌਜ਼ ਕਰਕੇ। ਐਂਡ ਉਸ ਤੋਂ ਅਗਲੇ ਦਾ ਆਨਸਰ ਵੀ ਆਪਾਂ ਸੀ ਮਾਰਕ ਕੀਤਾ, ਐਂਡ 5th ਦਾ ਵੀ ਸੀ ਏ ਮਾਰਕ ਕੀਤਾ। ਸੋ ਇਹ ਹੋ ਨਹੀਂ ਸਕਦੇ। ਨੰਬਰ 6 ਐਂਡ ਐਕਸਪੈਰੀਮੈਂਟ ਵੇਅਰ ਦਾ ਨੇਚਰ ਆਫ ਮਟੀਰੀਅਲ। ਨੇਚਰ ਆਫ ਮਟੀਰੀਅਲ ਤਾਂ ਕੋਈ ਹੋਇਆ ਹੈ ਹੀ ਨਹੀਂ ਸੀ ਇਹਦੇ ਵਿੱਚ, ਸੋ ਇਹ ਵੀ ਇਹਦਾ ਆਨਸਰ ਨਹੀਂ ਹੋ ਸਕਦਾ। ਸੋ ਮੂਵਿੰਗ ਔਨ ਟੂ ਦਾ ਨੈਕਸਟ ਵਨ ਲੈ ਇਹਦੇ ਉੱਤੇ ਟੂ ਵੈਰੀਫਾਈ ਹਰ ਥਿਊਰੀ। ਉਹਨੇ ਆਪਦੀ ਥਿਊਰੀ ਨੂੰ ਵੈਰੀਫਾਈ ਕਰਨ ਵਿੱਚ ਸ਼ੋਡ ਅ ਗਰੁੱਪ ਆਫ ਸਟੂਡੈਂਟ ਸਮ ਫਿਲਮ ਕਲਿਪਸ, ਸਮ ਸੋ ਫਰਾਈਟਨਿੰਗ ਕਲਿਪਸ, ਸਮ ਸੋ ਹਿਊਮਰਡ ਵਨਸ ਔਰ ਪੀਸਫੁਲ ਵਨਸ। ਦੇ ਦੈਨ ਡਿਡ ਅ ਮੈਚਿੰਗ ਟੈਸਟ ਇਨ ਵਿਚ ਦੇ ਵਰ ਸ਼ੋਨ ਅ ਸਿੰਪਲ drawing and asked which of two other drawings it most resembles. So the drawings were designed so that people would tend to give one answer if they focused on details and another answer if they focused on big picture. The result confirmed Friction's suspicion that positive emotions affect our perceptions. Students who had seen the humor or peaceful clips were more likely to match objects ਅਕੋਰਡਿੰਗ ਟੂ ਬਰੋਡ ਇੰਪ੍ਰੈਸ। ਸੋ ਇਹਦੇ ਵਿੱਚ ਉਹਨੇ ਇੱਕ ਐਕਸਪੈਰੀਮੈਂਟ ਕੰਡਕਟ ਕੀਤਾ ਸੀਗਾ ਕੁਝ ਸਟੂਡੈਂਟਸ ਦੇ ਉੱਤੇ, ਜਿਨ੍ਹਾਂ ਨੂੰ ਵੱਖਰੀਆਂ ਵੱਖਰੀਆਂ ਕਲਿੱਪਸ ਦਿਖਾਈਆਂ, ਐਂਡ ਦੈਨ ਉਹਨਾਂ ਨੇ ਉਹਦੇ ਹਿਸਾਬ ਨਾਲ ਰਿਐਕਸ਼ਨ ਦਿੱਤਾ। ਸੋ ਇਹਨੂੰ ਆਪਾਂ ਚੈੱਕ ਕਰਦੇ ਹਾਂ। ਸੋ ਬੇਸਿਕਲੀ ਇੱਕ ਤਾਂ ਗੱਲ ਆਪਾਂ ਨੂੰ ਸਿੰਪਲ ਜੀ ਹੈਗੀ, ਇਹਦੇ ਵਿੱਚ ਆਪਾਂ ਨੂੰ 6ਵਾਂ ਵੀ ਬਚਿਆ ਹੈਗਾ। ਐਂਡ ਐਕਸਪੈਰੀਮੈਂਟ ਵੇਅਰ ਦਾ ਨੇਚਰ ਆਫ ਮਟੀਰੀਅਲ। ਨੇਚਰ ਆਫ ਮਟੀਰੀਅਲ ਹੈਗਾ ਵੀ ਉਹਨਾਂ ਨੇ 3 ਟਾਈਪ ਦੀਆਂ ਉਹਨਾਂ ਨੂੰ ਵੀਡੀਓਜ਼ ਦਿਖਾਈਆਂ। ਇੱਕ ਤਾਂ ਨੋਰਮਲ ਸੀਗੀ, ਇੱਕ ਹੌਰਰ ਦੇ ਨਾਲ ਰਿਲੇਟਡ ਸੀ, ਐਂਡ ਇੱਕ ਵਾਇਲੈਂਸ ਲਾਈਕ ਸੀਗੀ, ਯਾਨੀ ਕੁਝ ਵੀ ਡਿਫਰੈਂਟ ਮੈਂਸ਼ਨ ਆ ਉਹਦੇ ਵਰਡਿੰਗ 'ਤੇ। ਬਸ ਆਪਾਂ ਨੂੰ ਮੈਂ ਤੁਹਾਨੂੰ ਸਮਝਾ ਰਿਹਾ। ਐਂਡ ਉਹ 3 ਡਿਫਰੈਂਟ ਟਾਈਪ ਦੀਆਂ ਸੀ, ਇਸ ਕਰਕੇ ਉਹਨਾਂ ਨੂੰ ਉੱਤੇ ਐਕਸਪੈਰੀਮੈਂਟ ਕੰਡਕਟ ਕੀਤਾ ਅਤੇ ਉਹਨੇ ਆਪਾਂ ਨੂੰ ਉਸ ਹਿਸਾਬ ਨਾਲ ਪਰਫੋਰਮੈਂਸ ਜਿਹੜੀ ਸੀ ਉਹ ਵੇਰੀ ਕਰ ਰਹੀ ਸੀ। ਜਿਨ੍ਹਾਂ ਨੂੰ ਨੋਰਮਲ ਵਿਖਾਈ ਉਹਨਾਂ ਦੀ ਪਰਫੋਰਮੈਂਸ ਡਿਫਰੈਂਟ ਸੀਗੀ, ਜਿਨ੍ਹਾਂ ਨੂੰ ਦੂਸਰੀ ਵੀਡੀਓ ਦਿਖਾਈ ਉਹਨਾਂ ਦੀ ਪਰਫੋਰਮੈਂਸ ਡਿਫਰੈਂਟ ਸੀ। ਸੋ ਇਹ ਸੀ ਇਹਦਾ ਆਨਸਰ ਹੈਗਾ ਗਾ ਈ। ਸੋ ਐਗਜ਼ੈਕਟਲੀ ਥੈਂਕਸ ਫॉर ਵਾਚਿੰਗ ਦਾ ਵੀਡੀਓ।